मेरी जो गड्डी हो गई चला के देख ली, उस तो बाद तुहानूं दसूंगा कि वाकई सच है या किदां। भाजी गुस्सा ना करियो, जो सच है वही बोलना है। ठीक है भाजी। ਉਹਦੀ ਜਿਹੜੀ ਇੰਟਰਨਲ ਪਾਈਪਾਂ EGR ਵਾਲਵ ਪਿਸਟਨ ਜਿੰਨੇ ਕਨਵਰਟਰ ਆ ਉਹ ਆਪਾਂ ਕਦੇ ਵੀ ਕਹਿ ਲਓ ਵੀ ਆਪਾਂ ਸਾਫ਼ ਨਹੀਂ ਕਰਾਂਗੇ। ਜਿੱਦਾਂ ਪਿਸਟਨ ਪਹਿਲਾਂ ਕਲੀਅਰ ਹੁੰਦੇ ਆ, ਵਾਲਵ ਹੁੰਦੇ, EGR ਕਨਵਰਟਰ, ਉਹ ਸਟੈਪ ਬਾਏ ਸਟੈਪ ਸਾਰੀ ਕਾਰਬਨ ਬਾਡੀ ਕਲੀਅਰ ਕਰ ਦਿੰਦੀ ਉਹਨੇ। ਠੀਕ ਆ ਬੜੇ ਬਈ। ਗੱਡੀ ਦਾ ਇੰਜਨ ਲੱਗੇ ਸਾਫ਼ ਕਰਾਉਣਾ ਨੇ ਚੱਜ ਨਾਲ। ਨਵਾਂ ਯੰਤਰ ਲੈ ਕੇ ਆਏ ਆ ਬੰਦੇ ਸਾਡੇ, ਤੇ ਮੈਂ ਕਿਹਾ ਪਹਿਲਾਂ ਆਪਣੀ ਗੱਡੀ ਤੇ ਟਰਾਈ ਕਰ ਲਈਏ। ਬਾਕੀ ਤੁਹਾਨੂੰ ਦੱਸਦੇ ਮੇਰੀ ਗੱਡੀ ਦੇ ਵਿੱਚੋਂ ਧੂਆਂ ਕਿੱਦਾਂ ਨਿਕਲਦਾ। ਭਾਜੀ ਦਹੀਂ ਰੇਸ। ਵੀਰੇ ਅੱਜ ਬਹੁਤ ਮਹੱਤਵਪੂਰਨ ਗੱਲ ਕਰਨ ਜਾ ਰਹੇ ਆ, ਕਿਉਂਕਿ ਗੱਡੀਆਂ ਸਾਰਿਆਂ ਕੋਲ ਆ, ਦੁਖੀ ਸਾਰੇ ਹੀ ਆ ਪੂਰੀ। ਜੇ ਤੁਹਾਡੇ ਕੋਲ ਪੁਰਾਣੀ ਆ, ਵਿਚਾਰੇ ਮੇਰੇ ਵਰਗੇ ਆ ਸਾਰੇ, ਤੇ ਗੱਡੀ ਐਵਰੇਜ ਦਿੰਦੀ ਘੱਟ, ਪਹਿਲਾਂ ਦਿੰਦੀ ਸੀ ਜ਼ਿਆਦਾ, ਫੇਰ ਦੇਣ ਲੱਗ ਪਈ ਘੱਟ। ਤੇ ਇੱਕ ਜਗਾੜ ਸਾਡੇ ਭਰਾ ਨੇ ਕਹਿ ਲਓ ਲਿਆਂਦਾ ਆ, ਰੋਇਲ ਕਾਰ ਕੇਅਰ। ਇਹਦੇ ਨਾਲ ਇੱਕ ਤਾਂ ਗੱਡੀ ਦੀ ਪਿਕਅਪ, ਇੱਕ ਤੁਹਾਨੂੰ ਧੂਏ ਵਾਲੀ ਸ਼ੇਅਰ ਕੀਤੀ, ਜੋ ਗੱਡੀ ਦੇ ਪਹਿਲਾਂ ਹਾਲਾਤ ਸੀਗੇ ਕਿ ਗੱਡੀ ਜਿੱਦਾਂ ਧੂਆਂ ਮਾਰਦੀ ਸੀ। ਇਹ ਮੇਰੀ ਗੱਡੀ ਉਹ ਆ, ਕਿਸੇ ਦੀ ਫੜ ਕੇ ਨਹੀਂ ਲਿਆਂਦੀ, ਆਪਣੀ ਗੱਡੀ ਆ। ਧੂਆਂ ਮਾਰਦੀ ਇੱਕ ਗੱਡੀ ਪਿਕਅਪ ਜ਼ਿਆਦਾ ਦਊ। ਇੱਕ ਜਿਹੜਾ ਤੇਲ ਆ, ਜਿੱਦਾਂ ਕਿ ਗੱਡੀ ਤੁਹਾਡੀ 16-17 ਦੀ ਐਵਰੇਜ ਦਿੰਦੀ ਆ, ਤੇ ਉਹ ਪੱਕੀ ਗੱਲ ਆ 22 ਤੋਂ 25 ਦੇ ਵਿੱਚ ਐਵਰੇਜ ਦੇਣ ਲੱਗ ਪੂ। ਜੇ 16-17 ਦੀ ਐਵਰੇਜ ਆ ਨਾ, ਤੇ 22 ਤੋਂ 25 ਦੀ ਐਵਰੇਜ ਤੁਹਾਨੂੰ ਗਰੰਟੀ ਨਾਲ ਦੇਣ ਲੱਪਣਗੇ। ਸੌਰੀ ਗਲਾ ਖਰਾਬ ਆ ਮੇਰਾ। ਤੇ ਬਾਕੀ ਹੁਣ ਸ਼ੁਰੂ ਕਰਦੇ ਆ ਆਪਣਾ, ਜਿੱਦਾਂ ਵੀ ਜੋ ਹਿਸਾਬ ਕਿਤਾਬ ਆ ਵੀਰੇ ਕਰੋ ਫਿੱਟ। ਆ ਪਾਈਪ ਆਂਦੀ ਆ, ਰਿੰਗ, ਪਿਸਟਨ, ਸਭ ਕੁਝ ਸਾਫ਼ ਕਰ ਦੇਣੇ ਇਹਨੇ, ਤਾਂ ਗੱਡੀ ਆਟੋਮੈਟਿਕਲੀ ਤੁਹਾਡੀ ਨਵੀਂ ਬਣ ਗਈ। ਅੱਗੇ ਸਾਰਾ ਜਿੱਦਾਂ ਅੱਗੇ ਮੇਰੇ ਵੀਰ ਕਰਦੇ ਹੁੰਦੇ ਸੀ ਮਿਸਤਰੀ, ਪੂਰਾ ਇੰਜਨ ਖੋਲ ਕੇ ਫੇਰ ਸਾਫ਼ ਕਰਦੇ ਹੁੰਦੇ ਸੀ ਰਿੰਗ, ਪਿਸਟਨ ਜਾਂ ਕਿੱਦਾਂ। ਆ ਜਿਹੜੀ ਮਸ਼ੀਨ ਇਹਨਾਂ ਨੇ ਸਪੈਸ਼ਲ ਮੰਗਾਈ ਆ, ਇਹਦੇ ਨਾਲ ਗੱਡੀ ਸਟਾਰਟ ਕਰ ਦੇਣੀ ਇਹਨਾਂ ਨੇ। ਇਹਦੇ ਵਿੱਚ ਕੁਝ ਕੁ ਕੈਮੀਕਲ ਹੀ ਐਵੇਂ ਦੇ ਪਾਏ ਆ, ਜਿਹੜੇ ਧੂਏ ਰਾਹੀਂ ਬਾਹਰ ਕੱਢਦਾ ਨੇ ਇਹਨੇ। ਇੱਦਾਂ ਹੀ ਆ ਵੀਰੇ। ਬਾਕੀ ਗੱਡੀ ਸਟਾਰਟ ਲੱਗੀ ਹੋਣ, ਫਿਰ ਮਸ਼ੀਨ ਸਟਾਰਟ ਕਰ ਦੇਣੀ ਆ, ਤਾਂ ਫਿਰ ਦੇਖਦੇ ਆ ਕੀ ਮਾਹੌਲ ਬਣਦਾ। ਗੱਡੀ ਮੇਰੀ ਤਾਂ ਬਹੁਤ ਧੂਆਂ ਮਾਰਦੀ, ਹੁਣ ਬਾਅਦ ਚੋਂ ਦੇਖਣਾ ਭਾਜੀ ਰਿਜ਼ਲਟ ਕੀ ਆ। ਬਿਲਕੁਲ ਬਿਲਕੁਲ। ਹਾਂ ਹਾਂ ਚਲੋ, ਉਹ ਤਾਂ ਤੇਲ ਪਾਣੀ ਤਾਂ ਬਦਲਣਾ। ਹਾਂਜੀ ਬਿਲਕੁਲ ਫਰੈਸ਼ ਨਵੀਂ ਵਰਗੀ ਫੀਲਿੰਗ ਆਊਗੀ ਜਿੱਦਾਂ ਇਹ ਕਹਿੰਦੇ ਆ। ਬਾਕੀ ਜੋ ਅਸਲੀਅਤ ਆ ਉਹ ਤੁਹਾਨੂੰ ਮੈਂ ਮੇਰੀ ਜਦੋਂ ਗੱਡੀ ਹੋ ਗਈ ਚਲਾ ਕੇ ਦੇਖ ਲਈ, ਉਸ ਤੋਂ ਬਾਅਦ ਤੁਹਾਨੂੰ ਦੱਸੂਗਾ ਕਿ ਵਾਕਈ ਸੱਚ ਆ ਜਾਂ ਕਿੱਦਾਂ। ਭਾਜੀ ਗੁੱਸਾ ਨਾ ਕਰਿਓ, ਜੋ ਸੱਚ ਆ ਉਹੀ ਬੋਲਣਾ ਸੀ। ਗੱਡੀ ਹੈਗੀ ਮੇਰੀ 1200 ਸੀਸੀ। ਦੇਖਿਓ ਮਾੜਾ ਜਿਹਾ ਇਹਦੇ ਤੇ 1200 ਸੀਸੀ ਆ ਮੇਰੇ ਹਿਸਾਬ ਨਾਲ, 1200 1250 ਮਾਰਿਓ ਮਾੜਾ ਸਰਚ। 1250 ਹੋਣੀ ਮੇਰੀ ਤਾਂ ਗੱਡੀ, ਉੱਪਰ ਹੀ ਚੱਲ ਗਈ, 1 1.5 ਲੱਖ ਚੱਲੇ ਗਈ ਹੁਣ ਜਦ। ਲੋ ਵੀਰੇ ਔਨ ਕਰ ਦਿੱਤਾ ਜਗਾੜਮੈਂਟ। ਇਹ ਟਾਈਮਿੰਗ ਦਾ ਕੀ ਚੱਕਰ ਆ ਵੀਰੇ? ਟਾਈਮਿੰਗ ਆਪਣੇ ਹਿਸਾਬ ਨਾਲ ਲੈਂਦੀ ਭਾਜੀ, ਗੱਡੀ ਦੇ ਇੰਜਨ ਦੇ ਹਿਸਾਬ ਨਾਲ ਲੈਂਦੀ ਹੈ। ਅੱਛਾ, ਗੱਡੀ ਦੇ ਇੰਜਨ ਦੇ ਹਿਸਾਬ ਨਾਲ। ਟਾਈਮਿੰਗ ਕੰਡੀਸ਼ਨ ਜੋ ਜ਼ਿਆਦਾ ਕੰਡੀਸ਼ਨ ਖਰਾਬ ਆ ਤੇ ਆਪਾਂ ਟਾਈਮਿੰਗ ਵਧਾ ਵੀ ਸਕਦੇ ਹਾਂ। ਠੀਕ ਆ ਠੀਕ ਆ ਠੀਕ ਆ। ਹੁਣ ਮਤਲਬ ਗੱਡੀ ਆਪਣਾ ਮਸ਼ੀਨ ਚੱਲ ਪਈ ਆ। ਹਾਂਜੀ ਭਾਜੀ, ਆ ਗੈਸ ਜਾਣ ਲੱਗ ਪਈ ਉਹਦੇ ਵਿੱਚ। ਆ ਗੈਸ ਜਾਂਦੀ ਪਈ ਆ ਉਹਦੇ ਵਿੱਚ, ਆ ਫਿਲਟਰ ਹੋਈ ਜਾਂਦਾ ਸਾਰਾ ਕੁਝ। ਇਹ ਸਿਰਫ ਦੇਖਦੇ ਦੇਖਿਆ ਤਾਂ ਗੈਸ ਜਾਂਦੀ ਕਿ ਨਹੀਂ ਜਾਂਦੀ ਪਈ। ਠੀਕ ਆ ਵੀਰੇ। ਆ ਦੇਖੋ ਕਾਲਾ ਕਾਲਾ ਵਿੱਚੋਂ ਨਿਕਲਣ ਲੱਗ ਪਿਆ ਬਈ। ਕਿੰਨੀ ਕਾਲਕ ਭਰੀ ਹੋ ਆ, ਪਿੱਛੋਂ ਨਿਕਲਣ ਲੱਗ ਪਈ। ਹਨਾ
ਬਾਕੀ ਹਜੇ ਤਾਂ ਸ਼ੁਰੂ ਹੋਇਆ, ਹੌਲੀ ਹੌਲੀ। ਕਿੰਨਾ ਕੁ ਟਾਈਮ ਮੇਰਾ ਵੀਰ ਇਹਨੂੰ ਲੱਗੂਗਾ? ਭਾਈ ਮੈਕਸਿਮਮ 40 ਤੋਂ 45 ਮਿੰਟ ਲੱਗਣਗੇ ਇਹਨੂੰ। ਗੈਸ ਜਿੱਦਾਂ ਇਹਦੇ ਸਾਰੇ ਫਿਰ ਜੂ, ਟਰਬੋ ਤੱਕ ਜਾਊਗੀ ਵੀਰੇ, ਟਰਬੋ ਵੀ ਸਾਫ਼ ਕਰੂਗੀ। ਜਿੱਦਾਂ ਅਸੀਂ ਅੱਗੇ ਇੰਜਨ ਖਲਾ ਕੇ ਜੇ ਟਰਬੋ ਸਾਫ਼ ਕਰਾਉਣਾ ਉੱਦਾਂ ਕਰਾਉਂਦੇ ਸੀ, ਹੁਣ ਮਤਲਬ ਇੰਜਨ ਖਲਾਉਣ ਦੀ ਸਾਨੂੰ ਲੋੜ ਨਹੀਂ। ਠੀਕ ਆ ਵੀਰੇ, ਇਹਨਾਂ ਦੇ ਕਹਿਣ ਮੁਤਾਬਕ ਇੰਜਨ ਖੋਲਣ ਦੀ ਲੋੜ ਨਹੀਂ, ਟਰਬੋ ਵੀ ਤੁਹਾਡਾ ਸਾਫ਼ ਹੋ ਜਾਣਾ। ਬਾਕੀ ਜਦੋਂ ਗੱਡੀ ਚੱਲਣੀ ਆ, ਗੱਡੀ ਚੱਲਦੀ ਨਹੀਂ ਦੱਸਦਾ ਨਾ ਕਿ ਵਾਕਈ ਗੱਡੀ ਦਾ ਕੰਮ ਹੋ ਗਿਆ ਕਿ ਨਹੀਂ ਹੋਇਆ, ਉਹ ਤੁਹਾਨੂੰ ਆਪਾਂ ਦੱਸਦੇ ਆ। ਵੀਡੀਓ ਲੰਬੀ ਹੋ ਜਾਣੀ ਆ ਤੇ ਚਲੋ ਮੇਰਾ ਵੀਰ ਫੇ ਆਪਾਂ ਕਰਦੇ ਆ ਗੱਲ ਲਾਗੇ ਜੇ ਜਾ ਕੇ। ਵੀਰੇ ਦੇਖੋ, ਵੀਰ ਕਹਿੰਦਾ ਇਹਦੇ ਵਿੱਚ ਕੈਮੀਕਲ ਪੈਣਾ। ਵੀਰੇ ਕਿੱਥੇ ਕੈਮੀਕਲ ਪੈਣਾ? ਭਾਈ ਡੀਜ਼ਲ ਵਾਲੀ ਟੈਂਕੀ 'ਚ ਪਾਇਆ ਭਾਜੀ। ਅੱਛਾ, ਟੈਂਕੀ ਦੇ ਵਿੱਚ। ਠੀਕ ਆ ਕੈਮੀਕਲ ਲਿਆ ਭਰ, ਜਿੱਦਾਂ ਟਾਈਗਰ ਨੂੰ ਟੀਕੇ 'ਚ ਪਾ ਕੇ ਪਿਲਾਈਦਾ ਸੀ, ਉੱਦਾਂ ਟੀਕਾ ਲਿਆ ਭਰ ਇਹਨਾਂ ਨੇ। ਚਲੋ ਭਾਜੀ ਪਾ ਦਿਓ। ਖੋਲ ਦਿੱਤੀ ਟੈਂਕੀ। ਠੀਕ ਆ, ਲਓ ਜੀ ਵੀਰੇ ਡਨ ਹੋ ਗਿਆ ਇਹ। ਕੈਮੀਕਲ ਵਾਲਾ ਵੀ ਕਰ ਲਿਆ। ਹੋਰ ਵੀਰੇ ਕੁਝ ਕਰਨਾ ਹੋਵੇ ਇਹਦਾ? ਕੈਮੀਕਲ ਪਾਉਣਾ ਸੀ, ਕੈਮੀਕਲ ਜ਼ਰੂਰੀ ਸੀ। ਬਾਕੀ ਹੁਣ ਦੇਖਦੇ ਆ ਵੀਰੇ। ਅੱਧੀ ਕੁ ਮਸ਼ੀਨ ਗਈ ਚੱਲ, ਦੇਖਦੇ ਧੂਏ ਦਾ ਹੁਣ ਕੀ ਆ। ਬਹੁਤ ਮਾਮੂਲੀ ਜਿਹਾ ਹੋ ਗਿਆ ਧੂਆਂ, ਜਿੱਦਾਂ ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖਿਆ ਕਿੱਦਾਂ ਧੂਆਂ ਦੇ ਲੱਫੇ ਨਿਕਲਦੇ। ਹਜੇ ਅੱਧੀ ਚੱਲੀ ਆ ਮਸ਼ੀਨ ਤੇ ਧੂਆਂ ਦੇਖੋ ਕਿੰਨਾ ਘਟ ਗਿਆ। ਗੱਡੀ ਦੀ ਆਵਾਜ਼ ਬਹੁਤ ਜ਼ਿਆਦਾ ਚੇਂਜ ਹੋ ਗਈ ਵੀਰੇ। ਬਾਕੀ ਤੁਹਾਨੂੰ ਆਵਾਜ਼ ਦਿਖਾਣਾ ਗੱਡੀ ਦੀ। ਗੱਡੀ ਦੀ ਆਵਾਜ਼ ਸੁਣੋ, ਪਹਿਲਾਂ ਦੀ ਗੱਡੀ ਦੀ ਆਵਾਜ਼ ਤਾਂ ਹੁਣ ਦੀ ਗੱਡੀ ਦੀ ਆਵਾਜ਼। ਆਵਾਜ਼ 'ਚ ਤਾਂ ਵਾਕਿਆ 100 'ਚ 100 ਹੀ ਲੈ ਗਏ ਕਹਿ ਲਓ। ਇੰਜਨ ਦਾ ਕਹਿੰਦੇ ਜਗਾੜਮੈਂਟ ਜਿਹਾ ਨਾ ਡਬਲ ਚੱਲੂ, ਜਿੱਦਾਂ ਸਿੰਗਲ ਚੱਲੂ ਇਦਾਂ ਡਬਲ ਚੱਲੂ। ਬੜਾ ਫਾਇਦਾ। ਬਾਕੀ ਹੁਣ ਗੱਡੀ ਦੁਬਾਰਾ ਸਟਾਰਟ ਕਰਕੇ ਆਪਾਂ ਫੇਰ ਦੇਖਦੇ ਆ ਡਨ। ਤੇ ਬਾਕੀ ਹੁਣ ਆ ਜਾਓ ਦੇਖਦੇ ਆ ਗੱਡੀ ਦੀ ਸਟਾਰਟਿੰਗ। ਵੀਰੇ ਗੱਡੀ ਦੀ ਆਵਾਜ਼ ਚੈੱਕ ਕਰੋ, ਬਾਕੀ ਗੱਲਾਂ ਛੱਡੋ, ਪਹਿਲਾਂ ਆਵਾਜ਼ ਗੱਡੀ ਦੀ ਚੈੱਕ ਕਰੋ। ਮੇਰੀ ਆਵਾਜ਼ ਤਾਂ ਗੱਡੀ ਇਦਾਂ ਕਰਦੀ ਕੁੜ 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 ਪੂਰਾ ਲਾਂਦੀ ਸੀ। ਬਾਕੀ ਹੁਣ ਧੂਆਂ ਚੈੱਕ ਕਰਾਨੇ ਆ, ਫੇਰ ਰਾਈਡ ਵੀ ਤੁਹਾਨੂੰ ਦਿਖਾਣੇ ਆ ਕਿੱਦਾਂ ਰਾਈਡ ਦਾ। ਵੀਰੇ ਆ ਮਾੜਾ ਜਿਹਾ ਦੱਬੀ ਰੇਸ ਦੱਬੀ ਧੂਆਂ ਦਾ ਦਿਖਾਈਏ ਜਰਾ। ਧੂਆਂ ਵੀਰੇ ਚੈੱਕ ਕਰੋ, ਰਿਹਾ ਹੀ ਨਹੀਂ। ਅੱਗੇ ਜਿੱਦਾਂ ਗੁਬਾਰੇ ਛੱਡਦੀ ਸੀ ਪੂਰੇ, ਬੜਾ ਫਰਕ ਪੈ ਗਿਆ ਯਾਰ। ਚਲਾ ਕੇ ਦੇਖਦੇ, ਬਾਕੀ ਚਲਾ ਕੇ ਤਾਂ ਫੇਰ ਤੁਹਾਨੂੰ ਦੱਸਦੇ ਆ ਕੀ ਹਿਸਾਬ ਦਾ ਵਾ। ਇੱਕ ਰਾਈਡ ਲੈ ਕੇ ਫੇਰ ਆਪਣੇ ਵੱਡੇ ਭਰਾ ਨਾਲ ਮਿਲਾਨੇ ਆ ਤੁਹਾਨੂੰ। ਵੀਰੇ ਗੱਡੀ ਦੀ ਸਪੀਡ ਤੇ ਗੱਡੀ ਦੀ ਆਵਾਜ਼ ਤੁਸੀਂ ਆਪ ਦੇਖੋ ਕਿੰਨਾ ਫਰਕ ਪੈ ਗਿਆ। ਵੈਸੇ ਤਾਂ ਮੈਂ 80 ਤੋਂ ਉੱਤੇ ਚਲਾਨਾ ਨਹੀਂ ਕਦੀ, ਨਾ ਕਦੀ ਚਲਾਈ ਆ ਤੇ ਨਾ ਹੀ ਕਦੀ ਚਲਾਣੀ ਚਾਹੀਦੀ ਆ। ਕਿਉਂ ਭਾਜੀ? ਭਾਜੀ ਮੇਰੇ ਨਾਲ ਆ ਜਿਹੜੇ ਓਨਰ ਨੇ ਉੱਥੇ ਦੇ, ਸਾਡਾ ਵੱਡਾ ਭਰਾ। ਬੜਾ ਫਰਕ ਯਾਰ ਲੱਗਣ ਡਿਆ ਗੱਡੀ ਦਾ ਚਲਾ ਕੇ। ਬਾਕੀ ਸਪੀਡ ਫੜਦੀ ਪੂਰੀ। ਐਵਰੇਜ ਨੂੰ ਵੀ ਵੀਰੇ ਫਰਕ ਪਾਊਗਾ ਇਹਨਾਂ। ਹਾਂਜੀ ਹਾਂਜੀ ਭਾਜੀ ਬਿਲਕੁਲ ਪਊਗਾ ਜੀ। ਜਦੋਂ ਭਾਜੀ ਗੱਡੀ ਅੰਦਰੋਂ ਸਾਫ਼ ਹੀ ਹੋ ਗਈ ਯਾਰ, ਬਾੜੀ ਸਾਫ਼ ਹੋ ਗਈ। ਇਹ ਸਪੀਡ ਹੀ ਦੱਸਣ ਡਈ ਆ ਗੱਡੀ ਦੀ, ਹੱਥ ਵੀ ਨਹੀਂ ਰੱਖਣ ਦਿੰਦੀ, ਪੈਰ ਵੀ ਨਹੀਂ ਰੱਖਣ ਦਿੰਦੀ। ਇਹ ਤਾਂ ਪੂਰੀ ਨਿਕਲਦੀ ਆ ਪੈਰੋਂ। ਸਾਡੀ ਰਾਣੀ ਸੁੰਦਰਾ ਦਾ ਕਰਤੀ ਇਹਨਾਂ ਨੇ ਓਕੇ। ਬਾਕੀ ਆਪਾਂ ਰਾਇਲ ਕਾਰ ਕੇਅਰ ਵਾਲਿਆਂ ਨਾਲ ਗੱਲ ਕਰਦੇ ਆ, ਜਿਹੜੇ ਸਾਡੇ ਵੱਡੇ ਭਰਾ ਆ।
ਨਾਲ ਉਹਨਾਂ ਦੇ ਸਹਿਯੋਗੀ, ਕਹਿ ਲਓ ਉਹਨਾਂ ਤੋਂ ਪੁੱਛਦੇ ਆ ਆਪਾਂ ਕਿ ਕੀ ਇਹਨਾਂ ਦੀ ਜਿਹੜੀ ਚੀਜ਼ ਸਾਨੂੰ ਨਹੀਂ ਪਤਾ ਲੱਗੀ ਉਹ ਦੱਸਦੇ ਆ। ਭਾਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ ਕਿ ਇਹਦੇ ਬਾਰੇ ਨੌਲੇਜ ਤੁਸੀਂ ਦੇਣੀ ਆ, ਸਾਨੂੰ ਇੰਨੀ ਨੌਲੇਜ ਹੈ ਨਹੀਂ ਕਿ ਅਸੀਂ ਆਪ ਦੇ ਸਕੀਏ। ਠੀਕ ਹੈ ਜੀ। ਤੇ ਤੁਸੀਂ ਜਰੂਰ ਸ਼ੇਅਰ ਕਰੋ ਸਾਰਿਆਂ ਨਾਲ ਕਿ ਜਿਹੜੇ ਵੱਧ ਚੜ ਕੇ ਸਾਡੇ ਬੰਦੇ ਇਸ ਚੀਜ਼ ਦਾ ਫਾਇਦਾ ਲੈ ਸਕਣ। ਭਾਜੀ ਇਹ ਇਦਾਂ ਹੈ ਤਾਂ ਨਵੀਂ ਤਕਨੀਕ ਹੈ ਜੀ, ਪਹਿਲਾਂ ਜ਼ਿਆਦਾ ਏਜੰਸੀਆਂ ਦੇ ਵਿੱਚ ਹੀ ਸੀਗੀ ਅੱਛਾ ਜੀ। ਗੱਡੀਆਂ ਦੀ, ਹਨਾ। ਠੀਕ ਹੈ ਜੀ। ਤੇ ਹੁਣ ਇਹ ਜਿਹੜੀਆਂ ਮਸ਼ੀਨਾਂ ਆਈਆਂ ਭਾਜੀ, ਕਾਰਬਨ ਕਲੀਅਰ ਮਸ਼ੀਨ ਹੈ ਇਹ, ਹਨਾ, ਡੀਕਾਰਬੋਨੇਟ। ਹਾਂਜੀ। ਤੇ ਇਹਨਾਂ ਮਸ਼ੀਨਾਂ ਦਾ ਭਾਜੀ ਜਿਹੜਾ ਫੰਕਸ਼ਨ ਹੈ, ਜਿੱਦਾਂ ਆਪਾਂ ਗੱਡੀ ਕਹਿ ਲਓ ਬਈ ਬਾਹਰੋਂ ਆਪਾਂ ਹਮੇਸ਼ਾ ਹੀ ਧਵਾਉਂਦੇ ਆ ਗੱਡੀ, ਹੈ ਨਾ। ਹਾਂਜੀ। ਗੱਡੀ 60,000 ਕਿਲੋਮੀਟਰ ਚੱਲ ਜਾਂਦੀ, 70 ਚੱਲ ਜਾਂਦੀ, ਲੱਖ ਚੱਲ ਜਾਂਦੀ, ਲੱਖ ਪਲੱਸ ਚੱਲ ਜਾਂਦੀ ਆ। ਠੀਕ ਹੈ ਪਰ ਭਾਜੀ। ਉਹਦੀ ਜਿਹੜੀ ਇੰਟਰਨਲ ਪਾਈਪਾਂ, EGR, ਬਾਲਬ, ਪਿਸਟਨ, ਜਿੰਨੇ ਕਨਵਰਟਰ ਆ, ਉਹ ਆਪਾਂ ਕਦੇ ਵੀ ਕਹਿ ਲਓ ਵੀ ਆਪਾਂ ਸਾਫ਼ ਨਹੀਂ ਕਰਾਉਂਦੇ ਹੈਗੇ, ਜਾਂ ਹੁੰਦੇ ਨਹੀਂ, ਜਾਂ ਜੇ ਆਪਾਂ ਕਿਸੇ ਨੂੰ ਆਪਾਂ ਉਹ ਪਹੁੰਚ ਕਰਦੇ ਵੀ ਆ ਅੱਜ ਤੋਂ ਪਹਿਲਾਂ, ਅਸੀਂ ਖੁਦ ਦਾ ਐਕਸਪੀਰੀਅੰਸ ਤੁਹਾਨੂੰ ਦੱਸਦੇ ਆ। ਅੱਛਾ ਜੀ। ਵੀ ਉਹ ਬੰਦਾ ਸਾਡੀ ਨਵੀਂ ਗੱਡੀ ਸੀ XUV, ਉਹ ਕਹਿੰਦਾ ਹੈੱਡ ਪੱਟ ਕੇ ਹੋਊਗਾ ਜੀ। ਠੀਕ ਹੈ ਜੀ। ਅਸੀਂ ਇੰਨੇ ਤੋਂ ਨਾਲੇ ਸਾਡਾ ਉਹ ਮਿਸਤਰੀ ਵੀ ਜਿਹੜਾ ਸੀਗਾ ਬਹੁਤ ਯਕੀਨ ਵਾਲਾ ਸੀਗਾ, ਪਰ ਆਪਾਂ ਡਰ ਗਏ ਵੀ ਨਵੀਂ ਗੱਡੀ ਦਾ ਹੈੱਡ ਪੱਟਿਆ ਜਾਊਗਾ ਜਾਂ ਕੁਝ ਵੀ। ਇਹ ਜਿਹੜੀ ਮਸ਼ੀਨ ਆ ਭਾਜੀ, ਜਰਮਨ ਦੀ ਟੈਕਨੋਲੋਜੀ ਹੈ ਇਹ। ਅੱਛਾ ਜੀ। ਮਸ਼ੀਨਾਂ ਕਈ ਆ ਗਈਆਂ, ਪਰ ਇਹ ਭਾਜੀ 12,000 cc ਜਰਮਨ ਦੀ ਟੈਕਨੋਲੋਜੀ ਮਸ਼ੀਨ ਹੈ ਇਹ। ਤੇ ਇਹਦੇ ਉੱਤੇ ਤੁਸੀਂ ਮੋਟਰਸਾਈਕਲ ਤੋਂ ਲੈ ਕੇ ਟਰੈਕਟਰ, ਗੱਡੀਆਂ, ਜਿਹੜੀ ਮਰਜ਼ੀ ਟਿੱਪਰ ਵਗੈਰਾ, ਗੱਡੀਆਂ ਟਿੱਪਰ ਤੱਕ ਇਹ ਭਾਜੀ 12,000 cc ਦੇ ਅੰਡਰ ਸਾਰੇ ਇੰਜਣ ਆ ਜਾਂਦੇ ਆ। ਤਕਰੀਬਨ 7-8,000 cc ਤੱਕ ਸਾਰੇ ਇੰਜਣ ਆ ਜਾਂਦੇ ਭਾਜੀ। ਤੇ ਆਟੋਮੈਟਿਕ ਇਹ ਭਾਜੀ ਮਸ਼ੀਨ ਆ, ਇਹਦੇ ਵਿੱਚ ਤੁਹਾਡਾ ਸਾਰਾ ਡਾਟਾ ਜਿਹੜਾ ਆ ਉਹ ਗੱਡੀ ਦਾ ਜਦੋਂ ਪਾਈਪ ਲੱਗ ਜਾਂਦੀ, ਸਿਰਫ ਇੱਕ ਤੁਹਾਡੇ 에ਅਰ ਕਲੀਨਰ ਦੇ ਵਿੱਚ ਪਾਈਪ ਲੱਗਣੀ ਹੈ ਜੀ। ਹਾਂਜੀ। ਕੋਈ ਤੁਹਾਡਾ ਖੋਲ ਖਲਈਆ ਨਹੀਂ ਹੈਗਾ। ਉਹ ਪਾਈਪ ਜਦੋਂ ਲੱਗ ਜਾਂਦੀ ਹੈ, ਤੁਹਾਡੀ ਗੱਡੀ ਦਾ ਡਾਟਾ ਵੀ, ਤੁਹਾਡੀ ਗੱਡੀ ਕਿੰਨੀ ਚੱਲੀ ਆ, ਕਿੰਨੇ ਸੀਸੀ ਇਹਦਾ ਇੰਜਣ ਆ, ਉਹ ਆਪਾਂ ਮਸ਼ੀਨ ਨੂੰ ਦੇ ਦੇਣਾ ਡਾਟਾ ਸਾਰੇ। ਠੀਕ ਹੈ ਜੀ। ਆਟੋਮੈਟਿਕਲੀ ਮਸ਼ੀਨ ਨੇ ਭਾਜੀ 40 ਮਿੰਟ 45 ਮਿੰਟ ਟਾਈਮ ਲੈ ਲੈਣਾ। ਠੀਕ ਹੈ ਜੀ। ਠੀਕ ਹੈ ਜੀ। ਤੁਹਾਡੇ ਸਾਹਮਣੇ ਜਿੱਦਾਂ ਪ੍ਰੋਸੈਸ ਹੋ ਕੇ ਹਟਿਆ, ਤੁਹਾਡੀ ਗੱਡੀ ਆਪਾਂ ਨੇ ਸਟਾਰਟ ਕਰ ਦੇਣੀ ਹੈ, ਤੇ ਜੀ ਭਾਜੀ ਉਹ ਜਿਹੜਾ ਉਹਦੇ ਵਿੱਚੋਂ ਜਿਹੜੀ ਕੈਮੀਕਲੀ ਗੈਸ ਆ, ਹਾਂਜੀ, ਉਹਨੇ ਕਾਰਬਨ ਦੇ ਨਾਲ ਰਿਐਕਟ ਕਰਨਾ। ਠੀਕ ਹੈ ਜੀ। ਉਹਨੂੰ ਅੰਦਰੋਂ ਜਾਣੀ ਕਿ ਕਹਿ ਲਓ ਵੀ ਜਲਾ ਕੇ ਕਾਰਬਨ ਨੂੰ ਸਾਰੀ ਨੂੰ, ਉਹ ਜਦੋਂ ਆਪਾਂ 5-5 ਮਿੰਟ ਬਾਅਦ ਐਕਸੀਲੇਟਰ ਦਿੰਦੇ ਆ, ਉਹਦਾ ਮਤਲਬ ਇਹੀ ਆ ਵੀ ਉਹ ਧੂਏ ਦੇ ਰਾਹ ਉਹ ਸਾਰੀ ਜਿੰਨੀ ਕਾਰਬਨ ਆ ਉਹ ਭਾਜੀ ਸਟੈਪ ਬਾਏ ਸਟੈਪ, ਜਿੱਦਾਂ ਪਿਸਟਨ ਪਹਿਲਾਂ ਕਲੀਅਰ ਹੁੰਦੇ ਆ, ਬਾਲਬ ਹੁੰਦੇ, EGR, ਕਨਵਰਟਰ, ਉਹ ਸਟੈਪ ਬਾਏ ਸਟੈਪ ਸਾਰੀ ਕਾਰਬਨ ਭਾਜੀ ਕਲੀਅਰ ਕਰ ਦਿੰਦੀ ਉਹਨੇ। ਠੀਕ ਆ ਵੱਡੇ ਭਾਜੀ। ਇੱਥੇ ਭਾਜੀ ਗੱਲ ਇੱਕ ਹੋਰ ਵੀ ਆ। ਹਾਂਜੀ। 100% ਕਿਸੇ ਗੱਡੀ ਦਾ ਕੋਈ ਵੀ ਮਿਸਤਰੀ ਧੂਆਂ ਨਹੀਂ ਹਟਾ ਸਕਦਾ। ਨਵੀਆਂ ਗੱਡੀਆਂ ਵੀ 10% ਧੂਆਂ ਮਾਰਦੀਆਂ ਜਦੋਂ ਆਪਾਂ ਜ਼ਿਆਦਾ ਐਕਸੀਲੇਟਰ ਦਿੰਦੇ ਹਾਂ। ਬਿਲਕੁਲ ਠੀਕ ਆ। ਜੇ ਤੁਹਾਡੀ ਗੱਡੀ ਕੋਈ ਵੀ 100% ਧੂਆਂ ਦੇ ਸਕਦੀ ਆ, ਉਹ ਦਿੰਦੀ ਆ, ਉਹਦੇ ਵਿੱਚੋਂ 70 ਜਾਂ 80% ਭਾਜੀ ਜਿਹੜਾ ਧੂਆਂ ਆ ਉਹ ਇਹ ਮਸ਼ੀਨ ਦੇ ਨਾਲ ਹਟ ਜਾਂਦਾ। ਭਾਜੀ ਮੈਂ ਆਪਣੀ ਗੱਡੀ ਦੀ ਗੱਲ ਕਰਦਾ, ਸੌਰੀ ਤੁਹਾਡੀ ਗੱਲ ਕੱਟੀ। ਮੈਂ ਵੀਡੀਓ ਵਿੱਚ ਪਹਿਲਾਂ ਆਪਣੀ ਗੱਡੀ ਪਾਈ ਧੂਆਂ ਮਾਰਦੀ, ਤੁਸੀਂ ਯਕੀਨ ਮੰਨਿਓ, ਤੁਸੀਂ ਤਾਂ ਦੇਖਿਆ ਚਲੋ ਖੁਦ, ਅਸੀਂ ਪਹਿਲਾਂ ਧੂਆਂ ਕਿੱਦਾਂ ਮਾਰਦੀ ਸੀ ਗੱਡੀ, ਤੇ ਹੁਣ ਧੂਆਂ ਬਿਲਕੁਲ ਹੀ ਜਿੱਦਾਂ ਕਹ ਲਓ ਨਾ ਮਾਤਰ ਧੂਆਂ ਰਹਿ ਗਿਆ। ਮੈਂ ਹੈਰਾਨ ਹੋ ਗਿਆ। ਹਾਂਜੀ ਸੀਰੀਅਸਲੀ। ਇਹਦੀ ਬੈਸਟ ਐਗਜ਼ਾਮਪਲ ਇਹ ਆ ਭਾਜੀ, ਹੁਣ ਜਿੱਦਾਂ ਕੋਈ ਬੰਦਾ ਆ ਮੰਨ ਲਓ, ਹਾਂਜੀ, ਉਹ ਬਿਮਾਰ ਹੋ ਗਿਆ, ਉਹਨੂੰ ਰੇਸ਼ਾ ਹੋਈ ਆ ਸਾਡੇ ਬਾਈ ਨੂੰ ਹੋਈ ਆ, 4 ਦਿਨ ਦਾ ਖਿੱਚਿਆ ਪਿਆ ਸਰੀਰ। ਹਾਂਜੀ। ਹਨਾ, ਸਾਹ ਨਹੀਂ ਆਉਂਦਾ ਬੰਦੇ ਦੀ, ਛਾਤੀ 'ਚ ਦਰਦ ਹੁੰਦਾ, ਹਨਾ। ਬਿਲਕੁਲ। ਉਤੋਂ ਦੀ ਆਪਾਂ ਜੇ ਉਹਨੂੰ ਬੰਦੇ ਨੂੰ ਕਹੀਏ ਵੀ ਤੂੰ ਹੈਵੀ ਕੰਮ ਕਰ, ਹਾਂਜੀ, ਉਹ ਆਟੋਮੈਟਿਕਲੀ ਮਾੜਾ ਵੀ ਨਹੀਂ, ਉਹਨੂੰ ਤਾਂ ਤੁਰਨਾ ਔਖਾ ਹੋਇਆ। ਇੱਥੇ ਭਾਜੀ ਸੇਮ ਚੀਜ਼ ਆ। ਹੁਣ ਗੱਡੀ ਦਾ ਜਿਹੜਾ ਸਾਰਾ ਕੁਝ ਬਲੌਕੇਜ ਆ, ਉਹਨੂੰ ਅਸੀਂ ਕਹੀਏ ਪਹਾੜਾਂ ਦੇ ਉੱਤੇ ਇਹਨੇ ਪਿਕਅਪ ਕੀ ਦੇਣੀ ਆ, ਉਹਨੇ ਭਾਜੀ ਉਹਨੇ ਨਾਰਮਲੀ ਦੇਣੋਂ ਹਟ ਜਾਣਾ। ਪਰ ਜਦੋਂ ਇਹ ਭਾਜੀ ਕਲੀਅਰੈਂਸ ਹੋ ਗਈ, ਤੁਹਾਨੂੰ 10 ਮਿੰਟ ਬਾਅਦ ਤਾਂ ਗੱਡੀ ਦੀ ਆਵਾਜ਼ ਉਹਦੇ ਸਾਇਲੈਂਸ ਹੁੰਦੀ ਦੱਸ ਦਿੰਦੀ। ਬਿਲਕੁਲ ਬਿਲਕੁਲ ਬਿਲਕੁਲ। ਆਵਾਜ਼ ਸਾਇਲੈਂਸ ਹੋ ਗਈ ਜਦੋਂ ਤੁਹਾਡਾ ਇਹ 40-45 ਮਿੰਟ ਦਾ ਜਿਹੜਾ ਪ੍ਰੋਸੈਸ ਹੈ ਭਾਜੀ ਸਾਰਾ ਹੀ ਹੋ ਗਿਆ, ਹਨਾ। ਹਾਂਜੀ। ਤੇ ਉਹਦੇ ਵਿੱਚ ਜਿੰਨੀ ਤੁਹਾਡੀ ਕਾਰਬਨ ਆ ਉਹ ਨਿਕਲਦੀ ਆ ਭਾਜੀ। ਬਿਲਕੁਲ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਨੂੰ ਫਰਕ ਪੈਂਦਾ, ਗੱਡੀ ਦੀ ਸਾਊਂਡ ਜਿਹੜੀ ਆ ਉਹ ਬਿਲਕੁਲ ਮਿਊਟ ਹੋ ਜਾਂਦੀ, ਤੁਸੀਂ ਲਾ ਲਓ ਵੀ ਸਾਇਲੈਂਸ ਹੋ ਜਾਂਦੀ ਗੱਡੀ, ਹਨਾ। ਬਿਲਕੁਲ ਬਿਲਕੁਲ। ਜਿਹੜੀ ਇੱਕ ਦਾਣੇਦਾਰ ਆਵਾਜ਼ ਆਉਂਦੀ ਆ ਉਹ ਹਟ ਜਾਂਦੀ, ਇੱਕ ਸੀਟੀ ਵਾਲੀ ਆਵਾਜ਼ ਜਿਹੜੀ ਨਵੀਂ ਗੱਡੀਆਂ 'ਚ ਆਉਂਦੀ ਆ ਉਹ ਆਉਣ ਲੱਗ ਪੈਂਦੀ ਆ। ਬਿਲਕੁਲ ਠੀਕ ਹੈ ਜੀ। ਪਿਕਅਪ ਤੁਹਾਡੀ ਵੱਧਦੀ ਆ, ਧੂਆਂ ਤੁਹਾਡਾ ਪਿੱਛੋਂ ਹਟ ਜਾਣਾ ਹੈ। ਠੀਕ ਹੈ ਜੀ। ਜਦੋਂ ਗੱਡੀ ਨੂੰ ਸਾਹ ਵੀ ਸੌਖਾ ਆਉਣ ਲੱਗ ਪਿਆ, ਤੇ ਪਲੱਸ ਉਹਦੀ ਜਿਹੜੀ ਨਿਕਲਣ ਦਾ ਵੀ ਸਹੀ ਹੋ ਗਿਆ ਭਾਜੀ ਸਿਸਟਮ। ਜਿਹੜੀ ਤੁਹਾਡੀ ਜਦੋਂ ਤੁਸੀਂ ਗੱਡੀ ਚਲਾਉਣੀ ਆ, ਉਹਦੀ ਐਵਰੇਜ ਭਾਜੀ ਤੁਹਾਨੂੰ ਆਟੋਮੈਟਿਕਲੀ ਫਰਕ ਦੇਣਾ। ਬਿਲਕੁਲ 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 ਜੀ। ਬਿਲਕੁਲ। ਹੁਣ ਕਈ ਲੋਕੀ ਕਹਿੰਦੇ ਇਹ ਨਜਾਇਜ਼ ਖਰਚਾ ਆ, ਬਟ ਭਾਜੀ ਜੇ ਕੋਈ ਬੰਦਾ ਤੁਹਾਨੂੰ 2500 ਰੁਪਈਆ ਚਾਰਜ ਕਰਦਾ ਨਾ, ਹਾਂਜੀ, ਵੈਸੇ ਤਾਂ ਗੱਡੀ 500 ਦੇ ਮਗਰ 100 ਦੇ ਤੇਲ ਦਾ ਫਰਕ ਪਾ ਦਿੰਦੀ ਆ। ਅੱਛਾ ਜੀ। ਠੀਕ ਹੈ ਜੀ। ਅਸੀਂ 1000 ਮੰਨ ਕੇ ਚੱਲਦੇ ਆ, ਉਸ ਤੋਂ ਡਬਲ 1000 ਦੇ ਮਗਰ ਭਾਜੀ ਜੇ 100 ਦੇ ਤੇਲ ਦਾ ਫਰਕ ਪਿਆ,
25,000 ਦੇ ਮਗਰ ਤੁਹਾਨੂੰ ਤੁਹਾਡੇ ਪੈਸੇ ਪੂਰੇ ਹੋ ਗਏ। ਪਲੱਸ ਜਿਹੜੀ ਤੁਹਾਡੀ ਇੰਜਨ ਦੀ ਲਾਈਫ ਆ, ਤੁਹਾਡਾ ਇੰਜਨ ਸਹੀ ਚੱਲਣਾ, ਸਾਫ਼ ਚੱਲਣਾ, ਸਮੂਥ ਚੱਲਣਾ, ਤਾਂ ਤੁਹਾਡਾ ਗੱਡੀ ਤੋਂ ਮਨ ਨਹੀਂ ਚੱਕਿਆ ਜਾਣਾ, ਗੱਡੀ ਦੀ ਪਿਕਅਪ ਵਧੀਆ ਰਹਿਣੀ ਆ, ਉਹ ਭਾਜੀ ਸਾਰੇ ਤੁਹਾਨੂੰ ਬੈਨੀਫਿਟ ਹੀ ਆ। ਠੀਕ ਹੈ ਜੀ, ਬਿਲਕੁਲ ਬਿਲਕੁਲ ਭਾਜੀ। ਇਹ ਭਾਜੀ ਸਾਰਾ ਪ੍ਰੋਸੈਸ ਆ। ਬਾਕੀ ਸਾਰਿਆਂ ਦੀ ਆਪੋ ਆਪਣੀ ਭਾਜੀ ਰਾਏ ਹੁੰਦੀ ਆ। ਕੋਈ ਬੰਦਾ ਕੁਛ ਕਹਿੰਦਾ, ਕੋਈ ਕਿਸੇ ਨੂੰ ਕਹਿੰਦੇ ਹੁੰਦੇ ਮਾਂ ਬਾਦੀ ਤੇ ਕਿਸੇ ਨੂੰ ਸਵਾਦੀ। ਸਹੀ ਗੱਲ ਹਿਸਾਬ ਆ। ਬਾਕੀ ਭਾਜੀ ਇੱਕ ਹੋਰ ਵੀ ਆ ਵੀ ਕਿਸੇ ਬੁੱਢੀ ਗੱਡੀ ਨੂੰ ਇਹ ਮਸ਼ੀਨ ਨਹੀਂ ਜਵਾਨ ਕਰਦੀ ਭਾਜੀ। ਹਾਂ ਠੀਕ ਹੈ ਜੀ, ਇਹ ਗੱਡੀ ਜਵਾਨ ਨੂੰ ਜਵਾਨ ਰੱਖ ਸਕਦੀ ਆ। ਜਿਹੜੀ ਕੋਈ 50-60 ਹਜ਼ਾਰ ਕਿਲੋਮੀਟਰ ਚੱਲੀ ਆ ਉਹਨੂੰ ਤੁਸੀਂ ਕਰਾਓਗੇ, ਉਹ ਜਦੋਂ ਗੱਡੀ 70,000 ਕਿਲੋਮੀਟਰ 80 ਚੱਲ ਜਾਊਗੀ ਉਹਨੂੰ ਫੇਰ ਲੋਡ ਪਊਗੀ, ਫੇਰ ਕਰਾਉਂਗੇ ਭਾਜੀ, ਉਹ ਗੱਡੀ ਤੁਹਾਡੀ ਮੇਨਟੇਨ ਰਹਿਣੀ ਆ। ਮਤਲਬ ਕਿ ਭਾਜੀ ਇਹ ਜਦੋਂ ਆਪਾਂ ਕਰਾ ਲਈ ਮੇਰੀ ਗੱਡੀ ਦਾ, ਤਾਂ ਮੈਂ ਆਪਣੀ ਗੱਡੀ ਦੀ ਉਦਾਹਰਨ ਦਿੰਦਾ ਕਿਉਂਕਿ ਮੈਂ ਤਾਂ ਲਾਈਵ ਦੇਖ ਚੁੱਕਾ। ਹਾਂਜੀ, ਮੇਰੀ ਗੱਡੀ ਦਾ ਪਹਿਲਾਂ ਧੂਏ ਦਾ ਹਾਲਾਤ ਕੀ ਸੀ, ਮੈਂ ਫੇਰ ਉੱਥੇ ਆ ਗਿਆ ਤਾਂ ਗੱਡੀ ਮੇਰੀ ਦੀ ਆਵਾਜ਼ ਇੰਨੀ ਕੁ ਜ਼ਿਆਦਾ ਸੀਗੀ। ਤੁਸੀਂ ਖੁਦ ਦੇਖੀ ਆ, ਤੁਸੀਂ ਖੁਦ ਸਹੀ ਕੀਤੀ ਸਾਰਿਆਂ ਨੇ, ਹਾਂਜੀ। ਤੇ ਉਹਦੀ ਆਵਾਜ਼ 'ਚ ਫਰਕ ਪਿਆ। ਇਹ ਭਾਜੀ ਮਤਲਬ ਕਿੰਨਾ ਕੁ ਟਾਈਮ ਤੱਕ ਇਦਾਂ ਸਹੀ ਰਹੇਗੀ ਆਵਾਜ਼, ਜਿੱਦਾਂ ਵਧੀਆ ਰਹੇਗੀ? ਮੋਸਟਲੀ ਜਿਹੜੀ ਕੰਪਨੀ ਰੀਕਮੈਂਡ ਕਰਦੀ ਆ ਉਹ 15,000 ਤੋਂ 20,000 ਕਿਲੋਮੀਟਰ ਦੇ ਵਿੱਚ ਦੁਆਰਾ ਰੀਕਮੈਂਡ ਕਰਦੀ ਆ। ਜਾਨੀ ਕਿ ਮਤਲਬ ਕਿ ਜਿਹੜੀਆਂ ਤੁਸੀਂ 2 ਸਰਵਿਸਾਂ ਦੂਜੀਆਂ ਕਰਾਉਣੀਆਂ, ਇੱਕ ਸਰਵਿਸ ਇਹ ਕਰਾ ਲਓ। ਓਕੇ, ਮਤਲਬ 2 ਸਰਵਿਸਾਂ ਉਹ ਕਰਾ ਕੇ ਫੇਰ ਇੱਕ ਸਰਵਿਸ ਇਹਦੀ ਕਰਾ ਲਓ। ਇੱਕ ਸਰਵਿਸ ਹੀ ਆ ਇਹ ਵੀ, ਇੱਕ ਕਿਸਮ ਦੀ ਸਰਵਿਸ ਆ ਤੁਹਾਡੀ। ਠੀਕ ਹੈ, ਠੀਕ ਹੈ। ਉਹਦੇ ਵਿੱਚ ਤੁਹਾਡੀ ਫੇਰ ਦੁਆਰਾ ਜਦੋਂ ਭਾਜੀ ਹੋ ਜਾਣਾ, ਤੇ ਪੈਸੇ ਜਿਹੜੇ ਮੈਂ ਪਹਿਲਾਂ ਜਿੱਦਾਂ ਕਿਹਾ ਭਾਜੀ, ਪੈਸੇ ਇਹਨੇ ਤੁਹਾਨੂੰ ਤੇਲ 'ਚ ਪੂਰੇ ਕਰ ਦੇਣੇ। ਬਿਲਕੁਲ। ਜਦੋਂ ਤੁਹਾਨੂੰ ਲੱਗੂਗਾ ਮੇਰੀ ਗੱਡੀ ਜ਼ਿਆਦਾ ਤੇਲ ਖਾਣ ਲੱਗ ਪਈ ਆ, ਹਾਂਜੀ, ਫੇਰ ਧੂਆਂ ਦਿਖਾਉਂਦੀ ਆ, ਤੁਸੀਂ ਕਰਾ ਲਓ ਭਾਜੀ, ਉਹਨਾਂ ਤੁਹਾਡਾ ਬੈਨੀਫਿਟ ਉਹਨੇ ਤੁਹਾਨੂੰ ਐਵਰੇਜ ਦੇ ਵਿੱਚ ਦੇ ਦੇਣਾ ਹੈ। ਬਿਲਕੁਲ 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 ਭਾਜੀ, ਉਹਨੇ ਤੁਹਾਡੇ ਪੈਸੇ ਤਾਂ ਉਧਰੋਂ ਪੂਰੇ ਹੋ ਜਾਣੇ। ਠੀਕ ਹੈ ਭਾਜੀ। ਆਪਾਂ ਰਾਈਡ ਵੀ ਲੈ ਆਏ, ਵੈਸੇ ਰਾਈਡ ਦੇ ਵਿੱਚ ਭਾਜੀ ਹੁਣੀ ਮੇਰੇ ਨਾਲ ਸੀ, ਬਹੁਤ ਜ਼ਿਆਦਾ ਜ਼ਮੀਨ ਅਸਮਾਨ ਦਾ ਫਰਕ ਲੱਗਾ ਸਾਨੂੰ ਭਾਜੀ। ਇਹ ਜਿੰਨੇ ਰਿਜ਼ਲਟ ਆ, ਜਿੱਦਾਂ ਜਾਨੀ ਕਿ ਇੱਕ ਹੁੰਦਾ ਨਾ ਕਿਸੇ ਨੂੰ ਥੋਪਣ ਵਾਲਾ ਕੰਮ। ਹਾਂਜੀ, ਵੀ ਤੁਸੀਂ ਕੰਮ ਕਰ ਦਿੱਤਾ ਤੇ ਤੁਸੀਂ ਧੱਕੇ ਨਾਲ ਅਗਲੇ ਨੂੰ ਮਨਾਈ ਜਾਂਦੇ ਵੀ ਫਰਕ ਹੈਗਾ ਹਨਾ, ਫਰਕ ਹੈਗਾ ਹਨਾ। ਤੇ ਅਸੀਂ ਜਿੰਨੇ ਰਿਵਿਊ ਲਈਦੇ ਆ, ਹਾਂਜੀ, ਅਸੀਂ ਭਾਜੀ ਮੂੰਹੋਂ ਨਹੀਂ ਬੋਲੀਦਾ, ਐਕਸੀਲੇਟਰ ਬੋਲਦਾ ਭਾਜੀ। ਬੋਲਿਆ ਮੈਂ ਕੋਈ ਖਰੀਦ ਹੋਇਆ ਤਾਂ ਬੰਦਾ ਹੈ ਨਹੀਂ। ਹਾਂਜੀ ਕਹਿ ਲਓ ਕਿ ਮੈਂ ਤਾਂ ਆਪਣੇ ਗੱਡੀ ਬਿਲਕੁਲ ਦਿਖਾਈ, ਸਾਰਾ ਕੁਝ ਕੀਤਾ, ਪਹਿਲਾਂ ਉਹਦੇ ਹਾਲਾਤ ਦੱਸੇ, ਤਦੀ ਇਸ ਕਰਕੇ ਮੈਂ ਪਹਿਲਾਂ ਆਪਣੀ ਗੱਡੀ ਦੇ ਹਾਲਾਤ ਦੱਸੇ ਕੀ ਆ ਹਾਲਾਤ, ਤੇ ਮੁੜ ਕੇ ਆਪਣੀ ਗੱਡੀ ਜਦੋਂ ਮੇਰੀ ਸੈੱਟ ਹੋਈ, ਮੈਂ ਤਾਂ ਯਾਰ ਬੋਲੂੰਗਾ। ਹਾਂਜੀ, ਮੇਰਾ ਫੇਦਾ ਬੋਲਣ ਦਾ ਹੱਕ ਆ। ਇਹ ਆ ਵੀ ਜਿੱਦਾਂ ਕੋਈ ਵੀ ਭਾਜੀ ਨਵੀਂ ਤਕਨੀਕ ਆਉਂਦੀ ਆ, ਪਹਿਲਾਂ ਏਜੰਸੀਆਂ ਦੇ ਵਿੱਚ ਇਹੀ ਕੁਝ ਹੁੰਦਾ ਸੀਗਾ, ਬਹੁਤ ਮਹਿੰਗੇ ਰੇਟ ਤੇ ਹੁੰਦਾ। ਠੀਕ ਆ ਭਾਜੀ, ਬਟ ਹੁਣ ਜੇ ਤਕਨੀਕ ਹੈਗੀ ਆ ਤਾਂ ਉਹਦਾ ਫਾਇਦਾ ਲੈਣਾ ਚਾਹੀਦਾ ਆ। ਚਲੋ ਬਾਕੀ ਆਪੋ ਆਪਣੇ ਭਾਜੀ ਵਿਊ ਆ ਸਾਰਿਆਂ ਦੇ ਹਨਾ। ਤੇ ਬਾਕੀ ਇਹ ਆ ਵੀ ਜਿਹੜੀ ਜਵਾਨ ਗੱਡੀ ਨੂੰ ਜ਼ਰੂਰ ਜਵਾਨ ਰੱਖੂਗੀ। ਬਾਕੀ ਆਪਦਾ ਬਾਕੀ ਜਿਹੜੇ ਕੋਈ ਕੰਮ ਆ, ਕੋਈ ਤੇਲ ਚੱਕਦੀ ਆ ਗੱਡੀ, ਟਰਬੋ ਦੀ ਪ੍ਰੋਬਲਮ ਆ, ਉਹ ਭਾਜੀ ਕਰਕੇ ਹੀ ਫਾਇਦਾ ਮਿਲਦਾ, ਵੀ ਉਹ ਤੋਂ ਇਲਾਵਾ ਫਿਰ ਔਖਾ ਹੋ ਜਾਂਦਾ। ਬਿਲਕੁਲ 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 ਬਿਲਕੁਲ, ਸ਼ੁਕਰੀਆ ਭਾਜੀ। ਤੇ ਆਪਾਂ ਭਾਜੀ ਹੁਣਾਂ ਦਾ ਨੰਬਰ ਜ਼ਰੂਰ ਇੱਕ ਵਾਰੀ ਮੈਂਸ਼ਨ ਕਰ ਦਿਓ। ਹੁਸ਼ਿਆਰਪੁਰ ਜ਼ਿਲ੍ਹਾ ਆ, ਭੇਖਵਾਲ ਦੇ ਬਿਲਕੁਲ ਨਾਲ ਆ। ਸਾਡੇ ਗੁਰਦੁਆਰਾ ਸਾਹਿਬ ਬਹੁਤ ਮਸ਼ਹੂਰ ਨੇ, ਮੈਂ ਵੀਡੀਓ ਵੀ ਪਾਈ ਸੀਗੀ ਕੱਲ ਗੁਰਦੁਆਰਾ ਸਾਹਿਬ ਦੀ, ਤੇ ਉਹਦੇ ਬਿਲਕੁਲ ਲਾਗੇ ਉਹਨਾਂ ਦੀ ਕਹਿ ਲਓ ਗੁਰਦੁਆਰਾ ਸਾਹਿਬ ਦੀ ਦੁਕਾਨ ਦੇ ਵਿੱਚ ਆ ਭਾਜੀ, ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਭਾਜੀ ਆਪਣਾ ਨੰਬਰ ਦੱਸ ਦਿੰਦੇ, ਸਿੱਧੀ ਗੱਲਬਾਤ ਕੋਈ ਕਮੀ ਪੇਸ਼ੀ ਆਂਦੀ ਤਾਂ ਉਹ ਮਤਲਬ ਭਾਜੀ ਨਾਲ ਸਿੱਧੀ ਗੱਲ ਕਰਿਓ ਕਿ ਭਾਜੀ ਇਹ ਹੱਲ ਹੋ ਸਕਦਾ ਜਾਂ ਨਹੀਂ ਹੋ ਸਕਦਾ। ਭਾਜੀ ਬੋਲੋ ਨੰਬਰ। ਹਾਂਜੀ ਬੋਲੋ। 88726 88726 28575 28575। ਠੀਕ ਆ ਭਾਜੀ। ਭਾਜੀ ਮਿਲ ਕੇ ਬਹੁਤ ਖੁਸ਼ੀ ਹੋਈ। ਮੇਰੀ ਗੱਡੀ ਤਾਂ ਬੁੱਢੀ ਤੁਸੀਂ ਜਵਾਨ ਕਰ ਦਿੱਤੀ ਆ, ਹੁਣ ਬਾਕੀ ਮੇਰੇ ਜਿੰਨੇ ਕੁ ਬੰਦੇ ਦੇਖਦੇ ਆ ਸਾਰਿਆਂ ਦੀ ਜਵਾਨ ਕਰਨੀ ਆ। ਠੀਕ ਆ ਭਾਜੀ, ਮੋਸਟ ਵੈਲਕਮ ਹੈ ਭਾਜੀ ਆਪਣੇ ਭਾਜੀ ਹੁਣੀ, ਤੇ ਜ਼ਰੂਰ ਇਹਨਾਂ ਦਾ ਸਾਥ ਦਿਓ ਜੋ ਵੀ ਹੈਗਾ ਆ, ਤੇ ਉਹਦੇ ਨਾਲ ਜਿੰਨੀ ਆਊਟਪੁੱਟ ਆ ਉਹ ਤੁਹਾਨੂੰ ਵਧੀਆ ਤਸੱਲੀ ਬਖਸ਼ ਦੇਣਗੇ। ਤੇ ਬਾਕੀ ਵਾਸ਼ਿੰਗ ਦਾ ਕੰਮ ਹੈ ਭਾਜੀ, ਸਾਰਾ ਕੁਝ ਖੁੱਲੀ ਜਗ੍ਹਾ ਆ। ਬਿਲਕੁਲ ਬਿਲਕੁਲ। ਮੈਂ ਇੱਕ ਉੱਦਾਂ ਵੀ ਜ਼ਰੂਰ ਵਿਜ਼ਿਟ ਕਰੋ, ਜ਼ਰੂਰੀ ਨਹੀਂ ਹੈਗਾ ਭਾਜੀ, ਕੰਮ ਤਾਂ ਚਲੋ ਚੱਲਦੇ ਹੀ ਰਹਿੰਦੇ ਆ, ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਹੀ ਸਾਰਿਆਂ ਦੇ ਚੱਲਣੇ ਆ, ਜਿੰਨੇ ਤੁਹਾਡੇ ਵੀ ਦਰਸ਼ਕ ਤੁਹਾਡੇ ਦੇਖਣਗੇ ਹੈ ਨਾ। ਹਾਂਜੀ, ਤੇ ਉੱਦਾਂ ਵੀ ਵਿਜ਼ਿਟ ਕਰੋ ਭਾਜੀ ਹੁਣੀ, ਉੱਦਾਂ ਵੀ ਬਹੁਤ ਖੁੱਲੇ ਦਿਲ ਦੇ ਹੀ ਆ ਬਾਈ ਸਾਡਾ ਕੁਲਦੀਪ ਵੀ ਬਾਹਰੋਂ ਖੁੱਲੇ ਦਿਲ ਦੇ ਹੀ ਆ। ਤੇ ਆ ਕੇ ਬੈਠੋ ਉੱਠੋ, ਕੋਈ ਗੱਲ ਨਹੀਂ, ਗੱਡੀ ਧਵਾ ਲਓ, ਜਿੱਦਣ ਦਿਲ ਕੀਤਾ ਕਾਰਬਨ ਕਢਾ ਲਿਓ, ਉਹਦੇ ਹਿਸਾਬ ਨਾਲ ਆ। ਕਿਸੇ ਗੱਡੀ ਦਾ ਹੋਰ ਰਿਵਿਊ ਦੇਖ ਲਓ, ਬਿਲਕੁਲ ਹਿਸਾਬ ਨਾਲ। ਬਿਲਕੁਲ ਬਿਲਕੁਲ, ਇੱਕ ਵਾਰੀ ਲੋਕੇਸ਼ਨ ਦਿਖਾ ਦਿੰਦੇ। ਥੈਂਕ ਯੂ ਭਾਜੀ। ਕਿ ਕਿੱਥੇ ਆ ਆਪਣੇ ਰੋਡ? ਵੀਰੇ ਦਸੂਆ ਹੁਸ਼ਿਆਰਪੁਰ ਰੋਡ ਆ, ਸਾਹਮਣੇ ਆ ਰਹਾ ਆ। ਹੁਸ਼ਿਆਰਪੁਰ ਤੋਂ ਆਂਦੇ ਖੱਬੇ ਹੱਥ ਆ, ਦਸੂਏ ਤੋਂ ਆਂਦੇ ਸੱਜੇ ਹੱਥ ਆ। ਆ ਭਾਜੀ ਦੀ ਲੋਕੇਸ਼ਨ ਦਿਖਾ ਦਿੰਦਾ ਮੈਂ, ਆਓ ਦੇਖੋ, ਇੱਧਰ ਵੀ ਦਿਖਾ ਦਿੰਦਾ। DSP ਨਰਸਰੀ ਦੇ ਲਾਗੇ ਆ ਜੀ। ਆ ਇੱਕ ਵਾਰੀ ਦੇਖ ਲਓ ਧਿਆਨ ਨਾਲ, ਸਾਹਮਣੇ ਆ ਰਹਾ।
ਰਾਇਲ ਕਾਰ ਕੇਅਰ। ਮੈਂ ਕਿਹਾ ਭਾਜੀ ਪੂਰੇ ਤਸੱਲੀ ਬਖਸ਼ ਕੰਮ ਹੋਊਗਾ, ਜੇ ਨਾ ਹੋਇਆ ਤਾਂ ਜਿੱਦਾਂ ਮਰਜ਼ੀ ਤੁਸੀਂ ਭਰਾ ਨੂੰ ਫੋਨ ਕਰ ਲਿਓ, ਪੂਰਾ ਵਧੀਆ ਕੰਮ ਕਰਦੇ ਆ। ਮੇਰੀ ਗੱਡੀ ਦਾ ਤੁਸੀਂ ਆਪ ਹੀ ਦੇਖ ਲਿਆ, ਯਕੀਨ ਰੱਖਿਓ ਵਾਕਈ ਕੰਮ ਹੋਇਆ ਤਾਂ ਮੈਂ ਇੰਨਾ ਕਿਹਾ, ਨਹੀਂ ਤਾਂ ਮੈਂ ਤੁਹਾਨੂੰ ਪਤਾ ਹੀ ਆ ਬਾਕੀ ਸਾਰਾ ਹਿਸਾਬ ਕਿਤਾਬ ਸਾਡਾ। ਠੀਕ ਆ ਵੀਰੇ, ਥੈਂਕ ਯੂ ਸੋ ਮੱਚ। ਤੇ ਸ਼ੇਅਰ ਕਰ ਦਿਓ ਮੇਰਾ ਵੀਰ, ਹੁਸ਼ਿਆਰਪੁਰ ਜ਼ਿਲ੍ਹੇ ਵਾਲੇ ਲਾਗੇ ਛਾਗੇ ਵਾਲੇ ਜਿਹੜੇ ਦੂਰੋਂ ਆਏ ਆ ਉਹ ਬੰਦੇ ਵੀ ਜਿੱਦਾਂ ਮਰਜ਼ੀ ਆ ਕੇ ਇੱਥੇ ਕਰਾਓ, ਪੂਰਾ ਸਹਿਯੋਗ ਕਰਨਗੇ ਭਾਜੀ ਹੁਣੀ। ਵਾਸ਼ਿੰਗ ਦਾ ਕੰਮ ਆ ਭਾਜੀ ਦਾ, ਇਹ ਸਾਰੇ ਕੰਮ ਨੇ ਨਾਲ।